इंडिया न्यूज़। शीतलहर चल रही है, शीतलहर दे विच ठंडिया हवावां बर्फीलियां हवावां ने ठंड नूं होर वधा दिता है ते सब नूं ठुठरन दे लई मजबूर किया होया। और पासे इस वेले शीतलहर का कहर जारी है, पंजाब भर के शीतलहर का कहर जारी है। ठंड ने घर लोगों नूं कैद कर दिता, कैद करन दे लई मजबूर कर दिता, क्योंकि इन्नी कड़ाके की ठंड के सिर्फ उही लोग बाहर निकल रहे हैं जिन्हों का घरों बाहर निकले बिना नहीं सरदा, यानी कि मजबूरी वस लोगों को घरों बाहर निकलना पै रहा है। राहगीर की गल करिए उन्होंने मुश्किल पेश आ रही हैं। पारे की गल की जाए तो 7-10 डिग्री तो पारा जिहड़ा हेठ आ चुका, हालांकि ज़्यादातर पहाड़ी इलाके की गल की जाए तो उत्थे पारा 2 डिग्री सैलसीयस है, तो उस हिसाब के नाल इत्थे 10 डिग्री 8 डिग्री सैलसीयस है, तो अंदाज़ा लगा सकते हो कि कितनी ठंड इत्थे पै रही है, कितना कोहरा जिहड़ा इत्थे पै रहा है। देख सकते हो किस तरीके दे नाल लोग जिहड़े ने उह परेशान हो रहे हैं, हालांकि गर्म कपड़िया का सहारा लै रहे हैं, अग बाल के सहारा लै रहे हैं, पर गल की जाए राहगीर की और डिपरों का सहारा लै रहे हैं, डिपर बाल के अपने वाहनों के इतने चलन के लिए मजबूर हो चुके हैं, पर फिर भी परेशानी है। धुंध जी है वो बेहद ज़्यादा पै रही है, जिसके करके परेशानी ही परेशानी का सामना करना पै रहा है। अगर लंबे रूट की गल की जाए तो उत्थे भी ज़्यादा सफ़र करना बहुत ही ज़्यादा मुश्किल पेश आ रही है, महंगा भी पै सकता है, इस लिए बहुत जरूरी हो घरों बाहर निकलो। अगर गल की जाए तो अग जी है बाल के उसका सहारा लिया जा रहा है, कोहरे के कारण वाहनों लाइटें चटा के लोग जड़े ने सफर कर रहे हैं। कुल मिला के दिसंबर का महीना पोह का महीना जिथे कि ठंड का कहर इस बार 5 साल का रिकॉर्ड तोड़ चुके हैं, घट्टो घट 5 साल का रिकॉर्ड तोड़ चुके हैं। दिसंबर के इन्नी ज़्यादा ठंड नहीं पैंदी, पर इस बार दिसंबर का महीना पूरी तरह ठंडा हो चुके है, शीतलहर चल रही है, जिसके करके मुश्किलों का सामना करना पै रहा है। स्कूली बच्चों की गल करिए, बजुर्गों की गल करिए, सब परेशान हो रहे हैं। हालांकि स्कूली बच्चों की गल करते हैं तो 25 तरीक तो इन्हों छुट्टियां का ऐलान किया हुआ, 25 दिसंबर तो 1 जनवरी तक छुट्टियां जिहड़ियां ने इन्हों ऐलान कर दिता गया सरकार दे वलों, पर उस तो बावजूद ये जिहड़े दिन ने इन्हां दिनां दे विच किस तरह बच्चे जिहड़े ने स्कूल जा रहे हैं सब जान सकते, स्कूली बच्चे बड़े परेशान हो रहे। हालांकि कई स्कूल का टाइम जिहड़ा कई जिलों के स्कूल का टाइम जिहड़ा वधा दिता गया 8-10 कर दिता गया, सो उस हिसाब के नाल भी बच्चों परेशानियों का सामना करना पै रहा, क्योंकि धुंध की गल करिए बेशक वो दिन के 12 बजे होन 11 बजे होन तद भी छटदी नज़र नहीं आ रही है, धुंध उस तरह बरकरार है, जिस कुछ भी नज़र नहीं आता अगे, तो नाल ही ठंड जी है ठुठरन जी है वह भी बढ़ती जाती है। अभी कि हिमाचली इलाके ज़्यादा बर्फ के नाल मैदानी इलाके प्रभावित हो रहे हैं, वख वख इलाकों के हालात किस तरह के ने तौर तक पहुंचावेंगे। फिलहाल जलंधर के वाल सब तो पहला रुख करते हैं, विनोद सभरवाल साढ़े नाल मौजूद ने गलबात के लिए। विनोद जानना चाहवेंगे जलंधर का मौसम की कुछ कह रहे हैं। जी बिल्कुल, जे जलंधर के मौसम की गल करिए कल भी जरा सारा दिन बिल्कुल ठंडा रहा, तो शाम को जी हल्की जी बूंदाबांदी हुई और तो बाद जी रात को ठंडिया हवा चलन के मौसम काफी जरा ठंडा हो गया, पर अज सवेर तो ही जड़ा है कोहरे ने अपनी चादर जड़ी पूरे जलंधर विच पसारी हुई है, तुसी देख सकते हो काफी जड़ी धुंध देखने को मिल रही है, मौसम भी काफी ठंडा है। साढ़े ना कुछ लोग भी मौजूद है, उन्होंने भी गल करते हैं, ठंडा मौसम है की कहना चाहते हो? बहुत अज सवेर तो जी धुंध बड़ी पई हुई सी, जिहड़ा मैं बाहर निकलिया तो दुल लैन गया तो बड़ी धुंध सी, रस्ते च नज़र नहीं आ रहा सी, तो ठंड बड़ी पई हुई है, तुम देख रहे हो मैं कैप और दस्ताने भी सारा कुछ पाया, ठंड बहुत लग रही है। और भी कुछ लोग मौजूद है उन्होंने भी गल करते हैं, तुहाडा की कहना है ठंड बहुत वध रही है, बारे की ठंड तो हैगी बहुत है, तो जेडे लोग तो कमां करा ते जांदे ने जिन्हां कोल गड्डियां हैगियां वो तो बिल्कुल सही है, चलो जिन्हां वीरां कोल मोटरसाइकिल है उन्होंने काम ते जाना और टोपी ग्लव्स मफलर लैके निकलन सर्दी तो बचा करन, बस बिल्कुल जिस तरह की इन्हां नाल गल कीती इन्हां दा कहना कि ठंड काफी वध रही है, टोपी मफलर ग्लव्स वगैरह पा के घरों निकलना चाहिए, वधदी ठंड नूं देखदे होए जलंधर दे जिहड़े डिप्टी कमिश्नर वरिंदर कुमार शर्मा है उन्होंने 22 तरीक तो लैके 1 जनवरी तक जिहड़े प्राइवेट सरकारी स्कूल है और च छुट्टी का भी ऐलान कर दिता गया है जी। बिल्कुल, खास तौर से देख पा रहे हैं किस तरीके दे नाल इत्थे सब ने गर्म कपड़े पाए हुए ने, ते खास तौर ते पारे दी गल करिए ता काफ़ी ज़्यादा वध चुके है, भी हर पासे शीत लहर दा कहर जारी है। अगर ट्रेना दी गल करिए आवाजाई दी गल करिए विनोद किस तरह दे हालात ने, हालांकि हुण वेख पा रहे हैं असीं पिछे
ਕਿਤੇ ਨਾ ਕਿਤੇ ਧੁੰਦ ਜਿਹੜੀ ਹੈ ਥੋੜ੍ਹੀ ਛੱਡਦੀ ਨਜ਼ਰ ਆ ਰਹੀ ਹੈ, ਕਿਉਂਕਿ ਮੌਸਮ ਹੁਣ ਟਾਈਮ ਜਿਹੜਾ ਉਹ 11 ਵਜੇ ਦੇ ਕਰੀਬ ਦਾ ਹੈਗਾ ਸ਼ਾਇਦ ਇਸ ਕਰਕੇ, ਲੇਕਿਨ ਸਵੇਰ ਵੇਲੇ ਔਰ ਰਾਤ ਵੇਲੇ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਬੁਰੀ ਹਾਲਤ ਹੈ। ਅਗਰ ਵੱਖ ਵੱਖ ਇਲਾਕਿਆਂ ਦੀ ਗੱਲ ਕਰੀਏ ਤਾਂ ਜਲੰਧਰ ਕੀ ਕੁਝ ਕਹਿ ਰਿਹਾ ਇਹਨਾਂ ਸਮਿਆਂ ਦੇ ਵਿੱਚ? ਜੀ ਬਿਲਕੁਲ, ਜੇ ਗੱਲ ਕਰੀਏ ਤਾਂ ਸਵੇਰ ਦੀ ਜਿਹੜੀ ਧੁੰਦ ਪਈ ਹੋਈ ਹੈ, ਵੈਦਰ ਦੀ ਗੱਲ ਕਰੀਏ ਤਾਂ 9 ਡਿਗਰੀ ਵੈਦਰ ਹੈਗਾ। ਜੇ ਟ੍ਰੇਨਾਂ ਦੀ ਗੱਲ ਕਰੀਏ ਤਾਂ ਟ੍ਰੇਨਾਂ ਵੀ ਜਿਹੜੀਆਂ ਜਿਸ ਤਰ੍ਹਾਂ ਕਿ ਸਟੇਸ਼ਨ 'ਤੇ ਵੀ ਗਏ ਸੀ ਤਾਂ ਉੱਥੇ ਵੀ ਦੇਖਿਆ ਵੀ ਧੁੰਦ ਦੇ ਕਾਰਨ ਕਾਫੀ ਟ੍ਰੇਨਾਂ ਲੇਟ ਹੈ, ਜਿਸ ਕਾਰਨ ਯਾਤਰੀਆਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਨਾਲ ਦੀ ਨਾਲ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਹਜੇ ਵੀ ਕਿਤੇ ਨਾ ਕਿਤੇ ਟਾਈਮ ਜਿਹੜਾ 11 ਵਜ ਗਏ ਨੇ, ਪਰ ਧੁੰਦ ਦਾ ਜਿਹੜਾ ਹਜੇ ਵੀ ਨਜ਼ਰ ਆ ਰਹੀ ਹੈ। ਜੇ ਸ਼ਹਿਰੀ ਇਲਾਕੇ 'ਚ ਜਿਹੜੀ ਧੁੰਦ ਥੋੜ੍ਹੀ ਘੱਟ ਹੋ ਗਈ ਹੈ, ਪਰ ਜੇ ਗੱਲ ਕਰੀਏ ਹਾਈਵੇ ਤੇ ਤਾਂ ਧੁੰਦ ਦਾ ਅਸਰ ਪੂਰਾ ਦੇਖਣ ਨੂੰ ਮਿਲ ਰਿਹਾ, ਜਿਸ ਨਾਲ ਆਉਣ ਜਾਣ ਵਾਲੇ ਜਿਹੜੇ ਵਾਹਨ ਹੈਗੇ ਉਹਨਾਂ ਦੀ ਵੀ ਜਿਹੜੀ ਗਤੀ ਹੈਗੀ ਉਹ ਕੰਮ ਹੋ ਗਈ ਹੈ, ਕਿਉਂਕਿ ਵਿਜੀਬਿਲਟੀ ਬਿਲਕੁਲ ਘੱਟ ਜਾਂਦੀ ਹੈ ਧੁੰਦ 'ਚ, ਜਿਸ ਦੇ ਨਾਲ ਐਕਸੀਡੈਂਟ ਹੋਣ ਦਾ ਵੀ ਡਰ ਰਹਿੰਦਾ ਹੈ। ਉਹਦੇ ਕਾਰਨ ਜਿਹੜੇ ਵਾਹਨ ਦੀ ਸਪੀਡ 'ਤੇ ਵੀ ਜਿਹੜੀ ਰੋਕ ਲੱਗ ਗਈ ਹੈ। ਨਾਲ ਹੀ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਵੱਧਦੀ ਠੰਡ ਨੂੰ ਦੇਖਦਿਆਂ ਹੋਇਆ ਜਲੰਧਰ ਦੇ ਡਿਪਟੀ ਕਮਿਸ਼ਨਰ ਨੇ ਛੁੱਟੀਆਂ ਦਾ ਐਲਾਨ ਕੀਤਾ ਹੈ, ਜਿਹੜੀਆਂ 22 ਤਰੀਕ ਤੋਂ ਸ਼ੁਰੂ ਹੋ ਕੇ ਅਤੇ 1 ਜਨਵਰੀ ਤੱਕ ਜਿਹੜੇ ਪ੍ਰਾਈਵੇਟ ਸਰਕਾਰੀ ਸਕੂਲ ਦੇ ਦਾਇਰੇ 'ਚ ਸਕੂਲ ਆਉਂਦੇ ਹਨ ਉਹ ਸਾਰੇ ਬੰਦ ਰਹਿਣਗੇ ਜੀ। ਬਿਲਕੁਲ, ਖਾਸ ਤੌਰ 'ਤੇ ਵਿਨੋਦ ਗੱਲ ਕੀਤੀ ਜਾਏ ਤਾਂ 5 ਸਾਲਾਂ ਦਾ ਰਿਕਾਰਡ ਟੁੱਟਿਆ ਹੈਗਾ ਅਗਰ ਠੰਡ ਦੀ ਦਸੰਬਰ ਮਹੀਨੇ ਦੀ ਗੱਲ ਕਰਾਂਗੇ ਤਾਂ। ਕਾਫੀ ਜ਼ਿਆਦਾ ਠੰਡ ਇੱਥੇ ਪੈ ਰਹੀ ਹੈ, ਖਾਸ ਤੌਰ 'ਤੇ ਅਗਰ ਹਿਮਾਚਲੀ ਇਲਾਕੇ ਦੀ ਗੱਲ ਕਰੀਏ ਉੱਥੇ ਬਰਫ਼ਬਾਰੀ ਹੋ ਰਹੀ ਹੈ, ਉਸਦਾ ਸਿੱਧਾ ਅਸਰ ਇਹਨਾਂ ਮੈਦਾਨੀ ਇਲਾਕਿਆਂ ਦੇ ਵਿੱਚ ਹੋ ਰਿਹਾ, ਇਸ ਕਰਕੇ ਠੰਡ ਜਿਹੜੀ ਆ ਕਾਫੀ ਜ਼ਿਆਦਾ ਵੱਧ ਚੁੱਕੀ ਹੈ। ਮੌਸਮ ਵਿਭਾਗ ਦੀ ਗੱਲ ਕਰੀਏ ਤਾਂ ਕੀ ਕੁਝ ਕਹਿ ਰਿਹਾ ਤੁਹਾਡੀ ਜਾਣਕਾਰੀ ਦੇ ਮੁਤਾਬਿਕ, ਹੋਰ ਕਿੰਨੇ ਦਿਨ ਇਸ ਤਰੀਕੇ ਦੇ ਨਾਲ ਸਾਹਮਣਾ ਕਰਨਾ ਪਏਗਾ ਧੁੰਦ ਦਾ ਜਾਂ ਠੰਡ ਦਾ? ਜੀ ਬਿਲਕੁਲ, ਜੇ ਪਹਾੜੀ ਇਲਾਕੇ ਦੀ ਗੱਲ ਕਰੀਏ ਉੱਥੇ ਲਗਾਤਾਰ ਬਰਫ਼ਬਾਰੀ ਹੋਣ ਕਾਰਨ ਜਿਹੜੇ ਮੈਦਾਨੀ ਇਲਾਕਿਆਂ 'ਚ ਜਿਹੜੀਆਂ ਠੰਡੀਆਂ ਹਵਾਵਾਂ ਚੱਲ ਰਹੀਆਂ ਹਨ, ਮੌਸਮ ਕਾਫੀ ਠੰਡਾ ਹੋ ਗਿਆ। ਜੋ ਉੱਥੇ ਹੀ ਆਪਾਂ ਮੌਸਮ ਵਿਭਾਗ ਦੀ ਨਾਲ ਗੱਲ ਕਰਦੇ ਹਾਂ ਤਾਂ ਮੌਸਮ ਵਿਭਾਗ ਨੇ ਵੀ ਜਿਹੜਾ ਕਿਹਾ ਹੈ ਕਿ ਅਜੇ ਕੁਝ ਦਿਨ ਹੋਰ ਇਸੇ ਤਰ੍ਹਾਂ ਸ਼ੀਤ ਲਹਿਰ ਜਿਹੜੀ ਚੱਲੇਗੀ ਜਿਹਦੇ ਨਾਲ ਠੰਡ ਦਾ ਮੌਸਮ ਹੋਰ ਵਧੇਗਾ ਜੀ। ਖਾਸ ਤੌਰ 'ਤੇ ਜੇਕਰ ਗੱਲ ਕਰਦੇ ਹਾਂ ਜਿਸ ਤਰੀਕੇ ਦੇ ਨਾਲ ਤੁਹਾਡੇ ਨਾਲ ਸ਼ਖਸ ਸੀਗੇ ਉਹ ਗੱਲਬਾਤ ਕਰ ਰਹੇ ਸੀ ਕਿ ਜਿਹੜੇ ਖੁੱਲ੍ਹੇ ਵਾਹਨਾਂ 'ਤੇ ਆਉਂਦੇ ਨੇ ਜਾਂ ਜਿਹੜੇ ਆਪਣੇ ਰੋਜ਼ਮਰਾ ਦੇ ਕੰਮ ਰੋਜ਼ ਹੀ ਕਮਾ ਕੇ ਖਾਣਾ ਹੁੰਦਾ, ਮਜ਼ਦੂਰੀ ਕਰਦੇ ਨੇ ਜਾਂ ਫਿਰ ਕਹਿ ਲਈਏ ਰਿਕਸ਼ਾ ਚਾਲਕ ਹੋ ਗਏ, ਸਭ ਨੂੰ ਬਹੁਤ ਜ਼ਿਆਦਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਕਿਉਂਕਿ ਹਰ ਰੋਜ਼ ਕਮਾਈ ਤਾਂ ਕਰਨੀ ਪੈਂਦੀ ਹੈ ਪਰ ਠੰਡ ਦੇ ਵਿੱਚ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਜੀ ਬਿਲਕੁਲ, ਕਿਤੇ ਨਾ ਕਿਤੇ ਗੱਲ ਸਾਹਮਣੇ ਆਉਂਦੀ ਹੈ ਕਿ ਕਿਉਂਕਿ ਕਾਰਾਂ ਦੇ ਵਿੱਚ ਹੀਟਰ ਵਗੈਰਾ ਲੱਗਿਆ ਹੁੰਦਾ, ਪਰ ਜਿਹੜੇ ਆਮ ਲੋਕ ਹਨ ਜਿਹੜੇ ਮੋਟਰਸਾਈਕਲਾਂ 'ਤੇ ਤੁਸੀਂ ਦੇਖ ਸਕਦੇ ਹੋ ਜਾਂ ਬਾਈਕ 'ਤੇ ਜਾਂ ਰਿਕਸ਼ਾ ਵਾਲੇ ਆ ਆਟੋ ਚਾਲਕ ਹਨ, ਉਹਨਾਂ ਨੂੰ ਕਾਫੀ ਜਿਹੜਾ ਇਹਦਾ ਸਾਹਮਣਾ ਕਰਨਾ ਪੈਂਦਾ। ਟੋਪੀ, ਗਲਵਸ, ਮੋਫਰਲ ਵਗੈਰਾ ਦਾ ਇਸਤੇਮਾਲ ਕਰਨਾ ਜ਼ਰੂਰੀ ਹੈ ਕਿਉਂਕਿ ਠੰਡੀਆਂ ਹਵਾਵਾਂ ਜਿਹੜੀਆਂ ਚੱਲਦੀਆਂ ਇਸ ਦੇ ਨਾਲ ਜਿਹੜਾ ਜਦੋਂ ਠੰਡ ਬਿਮਾਰੀ ਫੈਲਣ ਦਾ ਵੀ ਜਿਹੜਾ ਡਰ ਹੁੰਦਾ ਹੈ ਜੀ। ਬਿਲਕੁਲ ਬਿਲਕੁਲ, ਸੁਬਸ਼ ਕੇ ਰਹਿਣਾ ਚਾਹੀਦਾ ਹੈ ਠੰਡ ਦੇ ਵਿੱਚ ਅਗਰ ਇਹਨਾਂ ਸਮੱਸਿਆਵਾਂ ਦੀ ਗੱਲ ਕਰੀ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵਿਨੋਦ ਫਿਲਹਾਲ ਜੁੜਨ ਦੇ ਲਈ ਸਾਡੇ ਨਾਲ। ਸੋ ਕੁੱਲ ਮਿਲਾ ਕੇ ਹਾਲਾਤ ਕੀ ਕੁਝ ਨੇ ਤੁਹਾਨੂੰ ਦਿਖਾ ਰਹੇ ਲਗਾਤਾਰ, ਬਹੁਤ ਬਹੁਤ ਧੰਨਵਾਦ ਤੁਹਾਡਾ। ਕਿਹਦੇ ਨਾਲ ਲੋਕ ਅੱਗ ਸੇਕ ਕੇ ਇੱਥੇ ਆਪਣਾ ਗੁਜ਼ਾਰਾ ਕਰ ਰਹੇ ਨੇ, ਇੱਥੇ ਥੋੜ੍ਹੀ ਨਿਜਾਤ ਪਾ ਰਹੇ ਨੇ ਠੰਡ ਤੋਂ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਨੇ ਕਾਫੀ ਕੁਝ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ। ਸ਼ਾਇਦ ਇੱਥੇ ਕੰਮਕਾਰ ਸਭ ਭੁੱਲ ਚੁੱਕੇ ਨੇ, ਸਿਰਫ ਤੇ ਸਿਰਫ ਇੱਥੇ ਠੰਡ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਰਾਹਗੀਰਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਅੱਗ ਜਿਹੜੀ ਹੈ ਉਸ ਦੇ ਨਾਲ, ਬੱਚੇ ਜਿਹੜੇ ਨੇ ਤੁਸੀਂ ਵੇਖ ਸਕਦੇ ਹੋ ਅੱਗ ਸੇਕ ਕੇ ਹੀ ਇੱਥੇ ਥੋੜ੍ਹੀ ਰਾਹਤ ਮਹਿਸੂਸ ਕਰ ਰਹੇ ਨੇ, ਸਭ ਠੁਰ ਕਰ ਰਹੇ ਨੇ ਕਿਉਂਕਿ ਠੰਡ ਜਿਹੜੀ ਹੈ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਇਸ ਸਮੇਂ ਦੀ ਗੱਲ ਕੀਤੀ ਜਾਵੇ ਤਾਂ 5 ਸਾਲਾਂ ਦਾ ਰਿਕਾਰਡ ਟੁੱਟਿਆ, ਤੁਹਾਨੂੰ ਦੱਸ ਦਈਏ 10 ਡਿਗਰੀ ਤੋਂ ਹੇਠਾਂ ਇਹ ਪਾਰਾ ਜਿਹੜਾ ਆ ਚੁੱਕਿਆ ਹੈ, ਠੰਡ ਸੇਕ ਕੇ ਇੱਥੇ ਰਾਹਤ ਮਹਿਸੂਸ ਕਰ ਰਹੇ ਨੇ ਕੁਝ ਲੋਕ। ਹਾਲਾਂਕਿ ਰੋਜ਼ਮਰਾ ਦੀ ਗੱਲ ਕਰੀਏ ਤਾਂ ਕੰਮ ਜਿਹੜੇ ਨੇ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਰਹੇ ਨੇ। ਹਾਲਾਂਕਿ ਕੱਲ੍ਹ ਵੀ ਅਸੀਂ ਗੱਲਬਾਤ ਕਰ ਰਹੇ ਸਨ ਕੁਝ ਲੋਕਾਂ ਦੇ ਨਾਲ, ਸਾਡੇ ਪੱਤਰਕਾਰ ਤਾਂ ਸਾਫ਼ ਤੌਰ 'ਤੇ ਕਹਿ ਰਹੇ ਸਨ ਕਿ ਉਹਨਾਂ ਨੇ ਬਿਜਲੀ ਦਾ ਬਿੱਲ ਭਰਨ ਜਾਣਾ ਹੈ ਪਰ ਉਹ ਜਾ ਨਹੀਂ ਪਾ ਰਹੇ, ਬੇਸ਼ੱਕ ਉਹ 10-15 ਕਿਲੋਮੀਟਰ 'ਤੇ ਹੀ ਸੀਗਾ, ਨਹੀਂ ਜਾ ਪਾ ਰਹੇ। ਸੋ ਇਸ ਮੁਤਾਬਿਕ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਕਿੰਨਾ ਅਸਰ ਅੰਦਾਜ਼ ਕਰ ਰਹੀ ਹੈ ਠੰਡ ਹਰ ਰੋਜ਼ ਦੇ ਕੰਮਾਂ ਦੇ ਵਿੱਚ। ਸੋ ਸਾਫ਼ ਤੌਰ 'ਤੇ ਇਹ ਵੀ ਅੰਦਾਜ਼ਾ ਲਗਾਇਆ ਜਾ ਸਕਦਾ
ਜਿਹੜੇ ਲੋਕ ਰਿਕਸ਼ਾ ਚਾਲਕ ਨੇ ਆਟੋ ਚਾਲਕ ਨੇ ਉਹਨਾਂ ਨੂੰ ਕਿੰਨੀਆਂ ਮਜਬੂਰੀਆਂ ਇੱਥੇ ਜਿਹੜੀਆਂ ਨੇ ਪੇਸ਼ ਆ ਰਹੀਆਂ ਹੋਣਗੀਆਂ ਕਿਉਂਕਿ ਕੰਮ ਜਿਹੜੇ ਨੂੰ ਨਹੀਂ ਛੱਡੇ ਜਾ ਸਕਦੇ ਉਸਦੇ ਬਾਵਜੂਦ ਪਠਾਨ ਜਿਹੜੀ ਵੱਧਦੀ ਜਾ ਰਹੀ ਹੈ ਉਸ ਨੂੰ ਲੈ ਕੇ ਕਾਫੀ ਜ਼ਿਆਦਾ ਇੱਥੇ ਅਸਰ ਅੰਦਾਜ਼ ਹੋ ਰਹੇ ਆ। ਦੋ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਕਿ ਇਸ ਤਰੀਕੇ ਦੇ ਨਾਲ ਲੋਕ ਮੁਸ਼ਕਿਲ ਜਿਹੜੀ ਆ ਪੇਸ਼ ਆ ਰਹੀ ਹੈ। ਹਾਲਾਂਕਿ ਪਹਿਲੀ ਤਸਵੀਰ 'ਚ ਕਾਫੀ ਕੁਝ ਬਿਆਨ ਹੋ ਰਿਹਾ ਕਿ ਸੜਕਾਂ ਜਿਹੜੀਆਂ ਨੇ ਉਹ ਸੁੰਨੀਆਂ ਪਈਆਂ ਨੇ, ਬਹੁਤ ਜ਼ਿਆਦਾ ਜ਼ਰੂਰੀ ਹੈ ਜਿਹਨਾਂ ਲੋਕਾਂ ਨੂੰ ਉਹੀ ਘਰ ਤੋਂ ਬਾਹਰ ਨਿਕਲ ਰਹੇ ਨੇ। ਸੋ ਇੱਥੇ ਗੱਲ ਕਰੀਏ ਤਾਂ ਹਰ ਪਾਸੇ ਸਮੱਸਿਆ ਹੀ ਸਮੱਸਿਆ ਬਰਕਰਾਰ ਹੈ। ਦੋ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਦੋ ਤਸਵੀਰਾਂ ਵੇਖ ਪਾ ਰਹੇ ਹੋ ਕਿਸ ਤਰੀਕੇ ਦੇ ਹਾਲਾਤ ਨੇ। ਧੁੰਦ ਜਿਹੜੀ ਹੈ ਉਸਦਾ ਕਹਿਰ ਪੂਰੀ ਤਰ੍ਹਾਂ ਬਰਪ ਰਿਹਾ। ਵਾਹਨਾਂ ਦੀਆਂ ਬੱਤੀਆਂ ਜਗਾ ਕੇ ਲੋਕਾਂ ਨੂੰ ਆਪਣੇ ਵਾਹਨ ਚਲਾਉਣੇ ਪੈ ਰਹੇ ਨੇ, ਘਰੋਂ ਨਿਕਲਣਾ ਪੈ ਰਿਹਾ ਕਿਉਂਕਿ ਰੋਜ਼ਮਰਾ ਦੇ ਕੰਮ ਨੇ ਉਹਨਾਂ ਨੂੰ ਅਸੀਂ ਨਹੀਂ ਛੱਡ ਸਕਦੇ, ਬਹੁਤ ਜ਼ਰੂਰੀ ਹੋ ਜਾਂਦੇ ਨੇ। ਉਸਦੇ ਲਈ ਮੁਸ਼ਕਿਲ ਜਿਹੜੀ ਕਾਫੀ ਪੇਸ਼ ਆ ਰਹੀ ਹੈ। ਹਾਲਾਂਕਿ ਲੋਕ ਗਰਮ ਕੱਪੜੇ ਪਾ ਕੇ ਹੀ ਬਾਹਰ ਨਿਕਲ ਰਹੇ ਨੇ। ਸੋ ਤੁਹਾਨੂੰ ਵੀ ਗੁਜ਼ਾਰਿਸ਼ ਹੈ ਲਿਵਿੰਗ ਇੰਡੀਆ ਦੀ, ਜੇਕਰ ਜ਼ਰੂਰੀ ਹੈ ਤਾਂ ਹੀ ਉਹ ਘਰ ਬਾਹਰ ਨਿਕਲਿਆ ਜਾਵੇ ਅਤੇ ਆਪਣੇ ਆਪ ਨੂੰ ਪੂਰੀ ਤਰ੍ਹਾਂ ਗਰਮ ਕੱਪੜਿਆਂ ਦੇ ਵਿੱਚ ਢੱਕ ਕੇ ਹੀ ਤੁਸੀਂ ਬਾਹਰ ਨਿਕਲੋ ਤਾਂ ਕਿ ਠੰਡ ਜਿਹੜੀ ਹੈ ਤੁਹਾਨੂੰ ਨਾ ਲੱਗ ਸਕੇ ਅਤੇ ਬਿਮਾਰੀਆਂ ਤੋਂ ਦੂਰ ਰਹੋ। ਸੋ ਕੁੱਲ ਮਿਲਾ ਕੇ ਦੋ ਤਸਵੀਰਾਂ ਤੁਹਾਨੂੰ ਹਾਲਾਤਾਂ ਦੀ ਵਿਖਾ ਰਹੇ ਹਾਂ। ਇਹ ਹਾਲਾਤ ਤੁਹਾਨੂੰ ਅਸੀਂ ਉੱਤਰੀ ਭਾਰਤ ਦੇ ਦਿਖਾ ਰਹੇ ਹਾਂ। ਇਹ ਕੋਈ ਪਹਾੜੀ ਇਲਾਕਾ ਨਹੀਂ ਬਲਕਿ ਮੈਦਾਨੀ ਇਲਾਕੇ ਨੇ। ਪੰਜਾਬ ਦੀ ਤਸਵੀਰਾਂ ਨੇ, ਪੰਜਾਬ ਦੀ ਗੱਲ ਕਰੀਏ, ਹਰਿਆਣਾ ਦੀ ਗੱਲ ਕਰੀਏ, ਚੰਡੀਗੜ੍ਹ ਦੀ ਗੱਲ ਕਰੀਏ ਤਾਂ ਹਰ ਪਾਸੇ ਇਹੀ ਹਾਲਾਤ ਨੇ। ਧੁੱਪ ਜਿਹੜੀ ਹੈ ਉਸਦਾ ਨਾਮੋ ਨਿਸ਼ਾਨ ਨਹੀਂ ਹੈ। ਉਸਦੇ ਕਰਕੇ ਜਿਹੜੀ ਠੰਡ ਹੈ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਧੁੱਪ ਨਹੀਂ ਨਿਕਲ ਰਹੀ, ਧੁੰਦ ਜਿਹੜੀ ਲਗਾਤਾਰ ਧੁੰਦ ਪੈ ਰਹੀ ਹੈ, ਉਸੇ ਕਰਕੇ ਕਾਫੀ ਜ਼ਿਆਦਾ ਅਸਰਅੰਦਾਜ਼ ਹੋ ਰਿਹਾ। ਸੋ ਦੋ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਇੱਥੇ ਲੋਕ ਇੱਥੇ ਅੱਗ ਬਾਲ ਕੇ ਸੇਕਦੇ ਨਜ਼ਰ ਆ ਰਹੇ ਨੇ, ਕਿਉਂਕਿ ਕੋਈ ਕੰਮ ਜਿਹੜਾ ਠੰਡ ਦੇ ਵਿੱਚ ਨਹੀਂ ਹੁੰਦਾ, ਹੱਥ ਪੈਰ ਠਿੱਠਰਨੇ ਸ਼ੁਰੂ ਹੋ ਜਾਂਦੇ ਨੇ, ਜਿਸਦੇ ਕਰਕੇ ਅੱਗ ਸੇਕਣਾ ਬਹੁਤ ਜ਼ਰੂਰੀ ਹੋ ਜਾਂਦਾ। ਸੂਬੇ ਦੇ ਵਿੱਚ ਪਾਰੇ ਦੀ ਗੱਲ ਕਰੀਏ ਤਾਂ 10 ਡਿਗਰੀ ਤੋਂ ਹੇਠਾਂ ਚਲਾ ਗਿਆ। ਸੋ ਹਰ ਪਾਸੇ ਇੱਥੇ ਕਹਿਰ ਹੀ ਕਹਿਰ ਨਜ਼ਰ ਆ ਰਿਹਾ। ਧੁੰਦ ਦੀ ਗੱਲ ਕਰੀਏ ਜਾਂ ਠੰਡ ਦੀ ਗੱਲ ਕਰੀਏ, ਠੰਡ ਦਾ ਕਹਿਰ ਬਹੁਤ ਜ਼ਿਆਦਾ, ਜਿਸਦੇ ਕਰਕੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਰਾਹਗੀਰਾਂ ਨੂੰ ਵੀ ਅਤੇ ਆਮ ਲੋਕਾਂ ਨੂੰ ਵੀ। ਲੋਕ ਘਰਾਂ ਦੇ ਵਿੱਚ ਰਹਿਣ ਲਈ ਮਜਬੂਰ ਨੇ। ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਹਿਮਾਚਲੀ ਇਲਾਕੇ ਦੇ ਵਿੱਚ ਬਰਫ਼ ਪਈ, ਉਸ ਤੋਂ ਬਾਅਦ ਸਿੱਧਾ ਅਸਰ ਇਹਨਾਂ ਮੈਦਾਨੀ ਇਲਾਕਿਆਂ ਦੇ ਵਿੱਚ ਹੋਇਆ, ਮੈਦਾਨੀ ਇਲਾਕਿਆਂ ਦੇ ਵਿੱਚ ਅਸਰ ਹੋਇਆ, ਜਿਸ ਤੋਂ ਬਾਅਦ ਹੁਣ ਹਾਲਾਤ ਇਹ ਹੋ ਚੁੱਕੇ ਨੇ ਬਰਫ਼ ਪੈਣ ਦੇ ਨਾਲ ਪਹਾੜੀ ਇਲਾਕਿਆਂ ਵਿੱਚ ਇੱਥੇ ਠੰਡ ਪੂਰੀ ਤਰ੍ਹਾਂ ਵੱਧ ਚੁੱਕੀ ਹੈ। ਹਾਲਾਂਕਿ ਅਜੇ ਕੁਝ ਹੋਰ ਦਿਨਾਂ ਤੱਕ ਤੁਹਾਨੂੰ ਰਾਤ ਨਹੀਂ ਮਿਲੇਗੀ ਮੌਸਮ ਵਿਭਾਗ ਦੇ ਮੁਤਾਬਿਕ, ਅਜੇ ਕੁਝ ਹੋਰ ਦਿਨ ਇਹਨਾਂ ਨੂੰ ਬਰਦਾਸ਼ਤ ਕਰਨਾ ਪਏਗਾ, ਠੰਡ ਜਿਹੜੀ ਹੈ ਇਸੇ ਤਰ੍ਹਾਂ ਬਰਕਰਾਰ ਰਹੇਗੀ। ਸੋ ਵੱਡਾ ਮਸਲਾ ਫਿਲਹਾਲ ਠੰਡ ਦਾ ਬਣ ਚੁੱਕਿਆ, ਕਿਉਂਕਿ ਜਿਸ ਤਰੀਕੇ ਦੇ ਹਾਲਾਤ ਨੇ ਸ਼ੀਤ ਲਹਿਰ ਚੱਲ ਰਹੀ ਹੈ, ਠੰਡੀਆਂ ਬਰਫੀਲੀਆਂ ਹਵਾਵਾਂ ਚੱਲ ਰਹੀਆਂ ਨੇ। ਸੋ ਠੰਡ ਦਾ ਕਹਿਰ ਹਰ ਪਾਸੇ ਹੈ। ਮੋਹਾਲੀ ਦੀ ਗੱਲ ਕਰੀਏ ਤਾਂ ਉੱਥੇ ਵੀ ਕਾਫੀ ਠੰਡ ਪੈ ਰਹੀ ਹੈ ਅਤੇ ਸਾਡੇ ਨਾਲ ਜਤਿੰਦਰ ਸੱਭਰਵਾਲ ਮੌਜੂਦ ਨੇ ਗੱਲਬਾਤ ਦੇ ਲਈ। ਜਤਿੰਦਰ, ਚਾਹਾਂਗੇ ਜਾਣਕਾਰੀ ਤੁਹਾਡੇ ਤੋਂ ਮੋਹਾਲੀ ਦੇ ਕੀ ਕੁਝ ਹਾਲਾਤ ਨੇ। ਹਾਲਾਂਕਿ ਮੋਹਾਲੀ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਨੌਕਰੀ ਪੇਸ਼ਾ ਲੋਕ ਜ਼ਿਆਦਾ ਨੇ, ਬਾਹਰੋਂ ਆਏ ਵੀ ਲੋਕ ਨੇ ਜਿਹੜੇ ਨੌਕਰੀ ਪੇਸ਼ਾ ਨੇ, ਸੋ ਕੰਮ ਜਿਹੜਾ ਕਰਨਾ ਪੈਂਦਾ ਸਵੇਰੇ ਸ਼ਾਮ ਆਉਣ ਜਾਣ ਲੱਗਿਆ ਰਹਿੰਦਾ, ਕਿਸ ਤਰੀਕੇ ਦੇ ਨਾਲ ਪੇਸ਼ ਆ ਰਹੀਆਂ ਨੇ ਮੁਸ਼ਕਿਲਾਂ? ਦੇਖੋ ਗੁਰਜੋਤ, ਪਹਿਲੀ ਗੱਲ ਤਾਂ ਮੋਹਾਲੀ ਜਿਹੜਾ ਵਾ ਰਾਜਧਾਨੀ ਦੇ ਨਾਲ ਸਟਿਆ ਹੋਇਆ ਸ਼ਹਿਰ ਆ, ਔਰ ਤਕਰੀਬਨ ਸਾਰੇ ਦਫ਼ਤਰ ਮੋਹਾਲੀ ਵਿੱਚ ਹੀ ਪੈਂਦੇ ਨੇ। ਸਕੂਲਾਂ ਦੇ ਜਿਹੜੇ ਬੱਚੇ ਆ, ਬਜ਼ੁਰਗ ਆ, ਨੌਕਰੀ ਪੇਸ਼ਾ ਜਿਹੜੇ ਲੋਕ ਆ, ਉਹ ਘਰਾਂ ਦੇ ਵਿੱਚ ਠੁੱਠਰਕ ਰਹਿ ਗਏ ਨੇ। ਈਵਨ ਕਿ ਕਈਆਂ ਨੇ ਛੁੱਟੀਆਂ ਤੱਕ ਅਪਲਾਈ ਕਰ ਦਿੱਤੀਆਂ ਨੇ, ਔਰ ਲੋਕਾਂ ਨੂੰ ਕੰਮ 'ਤੇ ਜਾਣ ਲਈ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਟਾਈਮ 11:30 ਦੇ ਕਰੀਬ ਟਾਈਮ ਹੋਣ ਵਾਲਾ ਵਾ, ਪਰ ਅਜੇ ਤੱਕ ਧੁੰਦ ਜਿਹੜੀ ਆ ਪਈ ਹੋਈ ਆ, ਰਸਤੇ 'ਤੇ ਕੁਛ ਨਹੀਂ ਦਿਖਾਈ ਦੇ ਰਿਹਾ। ਅਮੂਮਤਨ
ਸਾਢੇ ਅੱਠ ਵਜੇ ਦੇ ਕਰੀਬ ਜਿਹੜੇ ਨੌਕਰੀ ਪੇਸ਼ਾ ਲੋਕ ਨੇ ਉਹ ਡਿਊਟੀ ਤੇ ਨਿਕਲ ਪੈਂਦੇ ਨੇ, ਪਰ ਦੇਖਿਆ ਜਾਵੇ ਤਾਂ ਸੂਰਜ ਦੇਵਤਾ ਨੇ ਦਰਸ਼ਨ ਦੇਣ ਤੋਂ ਬਿਲਕੁਲ ਮਨਾ ਕਰ ਦਿੱਤਾ ਹੋਇਆ ਵਾ, ਜਿਵੇਂ ਨਾਰਾਜ਼ ਹੋ ਗਏ ਹੁਣ, ਔਰ ਠੰਡ ਦਾ ਕਹਿਰ ਆ, ਔਰ ਜਿਹੜੇ ਲੇਬਰ ਪਰਸਨ ਵੀ ਹੈਗੇ ਆ ਉਹ ਵੀ ਬੜੀ ਮਜਬੂਰੀ ਦੇ ਵਿੱਚ ਆਪਣਾ ਅੱਗ ਸੇਕ ਕੇ ਆਪਣਾ ਉਹਦਾ ਸਹਾਰਾ ਲੈ ਕੇ ਆਪਣਾ ਟਾਈਮ ਜਿਹੜਾ ਕੱਟ ਰਹੇ ਨੇ, ਔਰ ਜਿਹੜੇ ਬੱਚੇ ਨੇ ਉਹ ਗਰਾਊਂਡਾਂ 'ਚ ਖੇਡਣ ਨਹੀਂ ਜਾ ਰਹੇ, ਔਰ ਜਿਹੜੇ ਨੌਕਰੀ ਪੇਸ਼ਾ ਲੋਕ ਨੇ, ਜਿਹੜੇ ਮਹਿਲਾਵਾਂ ਨੇ, ਜਿਹੜੇ ਪੁਰਸ਼ ਨੇ, ਉਹ ਬਿਲਕੁਲ ਠੰਡ ਦੇ ਮਾਹੌਲ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਠੁੱਠਰ ਕੇ ਬੈਠੇ ਹੋਏ ਨੇ। ਕਈਆਂ ਨੇ ਛੁੱਟੀਆਂ ਵੀ ਲੈ ਲਈਆਂ ਹੋਈਆਂ ਨੇ ਵੀ ਅਸੀਂ ਥੋੜੇ ਦਿਨ ਜਿਹੜਾ ਵਾ ਸ਼ੀਤ ਦਾ ਪ੍ਰਕੋਪ ਆ, ਲਹਿਰ ਹੈਗੀ ਆ, ਉਸ ਤੋਂ ਬਚੀਏ, ਔਰ ਲੋਹੜੀ ਤੱਕ ਮਤਲਬ ਉਹ ਵੇਟ ਕਰ ਰਹੇ ਨੇ ਵੀ ਠੰਡ ਘਟੇ ਤੇ ਅਸੀਂ ਆਪਣੀ ਡਿਊਟੀ ਤੇ ਆਰਾਮ ਨਾਲ ਜਾ ਸਕੀਏ। ਜੀ ਗੁਰਜੋਤ, ਬਿਲਕੁਲ ਸਾਫ਼ ਤੌਰ ਤੇ ਅਸੀਂ ਵੇਖ ਪਾ ਰਹੇ, ਤਸਵੀਰਾਂ ਵੀ ਤੁਹਾਡੇ ਪਿੱਛੇ ਜਤਿੰਦਰ, ਬਹੁਤ ਘੱਟ ਲੋਕ ਨਜ਼ਰ ਆ ਰਹੇ ਨੇ, ਇੱਕਾ ਦੁੱਕਾ ਲੋਕ ਜਿਹੜੇ ਨਜ਼ਰ ਆ ਰਹੇ ਨੇ, ਆਮ ਤੌਰ ਤੇ ਚੱਲਣ ਦੀ ਤਾਂ ਸੋਚ ਹੀ ਨਹੀਂ ਰਹੇ, ਜਿਹੜੇ ਵਾਹਨਾਂ ਤੇ ਨੇ ਸੋਚ ਸਕਦੇ ਹਾਂ ਅਸੀਂ ਕਿ ਜ਼ਰੂਰੀ ਕੰਮ ਹੀ ਹੋਊਗਾ ਤਾਂ ਹੀ ਉਹ ਘਰੋਂ ਬਾਹਰ ਨਿਕਲੇ ਨੇ। ਸੋ ਬਹੁਤ ਜ਼ਿਆਦਾ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ, 5 ਸਾਲ ਦਾ ਰਿਕਾਰਡ ਟੁੱਟ ਚੁੱਕਿਆ ਜਤਿੰਦਰ, ਗੱਲ ਕੀਤੀ ਜਾਵੇ ਅਗਰ ਮੋਹਾਲੀ ਚੰਡੀਗੜ੍ਹ ਇਲਾਕੇ ਦੀ ਗੱਲ ਕਰਦੇ ਹਾਂ ਤਾਂ ਬਿਲਕੁਲ ਹਿਮਾਚਲ ਦੇ ਨਾਲ ਸੱਟਿਆ ਹੋਇਆ ਇਲਾਕਾ ਹੈਗਾ, ਉੱਥੇ ਵੀ ਸਿੱਧਾ ਅਸਰ ਅੰਦਾਜ਼ ਪੈਂਦਾ। ਸੋ ਇਸਦਾ ਅਸਰ ਸਾਰੇ ਪੰਜਾਬ ਦੇ ਵਿੱਚ ਹੀ ਪੈ ਰਿਹਾ, ਬੇਸ਼ੱਕ ਕਿਸੇ ਵੀ ਇਲਾਕੇ ਦੀ ਗੱਲ ਕਰੀਏ। ਬਿਲਕੁਲ ਸਹੀ ਕਹਿ ਰਹੇ ਗੁਰਜੋਤ, ਅਸੀਂ ਜਿਸ ਏਰੀਏ 'ਚ ਖੜੇ ਹੋਏ ਆ ਸੈਕਟਰ 70 'ਚ, ਮੈਂ ਕੈਮਰਾਮੈਨ ਕਹੂੰਗਾ ਵੀ ਦਿਖਾਏ, ਦੇਖੋ ਜਿਹੜੀਆਂ ਲੋਕਾਂ ਨੇ ਬਿਲਕੁਲ ਖੜੀਆਂ ਕੀਤੀਆਂ ਹੋਈਆਂ ਨੇ, ਸਾਡੇ ਕੋਲ ਇੱਕ ਬਜ਼ੁਰਗ ਵੀ ਪਿੱਛੇ ਦੀ ਗੁਜ਼ਰ ਰਹੇ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਉਹਨਾਂ ਨੇ ਵੀ ਕਿਸ ਤਰ੍ਹਾਂ। ਅੰਕਲ ਲਾਈਵ ਹੈਗਾ, ਤੁਸੀਂ ਦੱਸੋਗੇ ਵੀ ਠੰਡ ਕਰਕੇ ਤੁਹਾਨੂੰ ਕਿਸ ਤਰ੍ਹਾਂ ਦੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ? ਮੁਸ਼ਕਿਲ ਤਾਂ ਠੰਡ ਤੋਂ ਠੰਡ ਹੀ ਹੈ। ਹਾਂਜੀ, ਤੇ ਕਿਸ ਤਰ੍ਹਾਂ ਦੀ ਮਤਲਬ ਤੁਹਾਨੂੰ ਮਹਿਸੂਸ ਹੋ ਰਿਹਾ ਜ਼ਿਆਦਾ? ਹਾਂ, ਕੋਹਰਾ ਜ਼ਿਆਦਾ ਹੈ, ਹਵਾ ਥੋੜੀ ਠੰਡੀ ਜ਼ਿਆਦਾ ਹੈ। ਔਰ ਜੋ ਜੋਬ ਪੇ ਜਾਣੇ ਵਾਲੇ ਆਪਕੀ ਫੈਮਿਲੀ ਹੈ, ਮੈਂਬਰ ਹੈ, ਉਹ ਕੈਸੇ ਮਤਲਬ ਫੀਲ ਕਰ ਰਹੇ ਹੈ, ਕੈਸੇ ਮਹਿਸੂਸ ਹੋ ਰਹਾ? ਤਕਲੀਫ ਤਾਂ ਹੈ ਹੀ ਸਰਦੀ ਸੇ ਜੀ, ਬਾਕੀ ਤਾਂ ਕਿਆ ਹੈ, ਸਰਦੀ ਤਾਂ ਹਰ ਸਾਲ ਹੀ ਪੜਤੀ ਹੈ। ਆਪ ਠੰਡ ਮੇ ਨਿਕਲੇ ਹੋ? ਠੰਡ ਮੇ ਨਿਕਲੇ ਹੋ, ਕੈਸੇ ਮਹਿਸੂਸ ਹੋ ਰਹਾ ਹੈ? ਠੰਡ ਤਾਂ ਹੈ ਲੇਕਿਨ ਹਾਂ ਨਹੀਂ, ਆਜ ਕਮ ਹੈ ਵੈਸੇ ਕੱਲ ਸੇ। ਹੱਥੋਂ ਮੇ ਗਲਵਸ ਡਾਲੇ ਹੋਏ ਹੈਂ ਆਪਨੇ? ਹਾਂ, ਤਾਂ ਥੋੜਾ ਵੋ ਮੇਰੇ ਹੱਥ ਮੇ ਦਰਦ ਹੈ ਇਸ ਵਜ੍ਹਾ ਸੇ। ਅੱਛਾ, ਦਰਦ ਹੈ ਹੱਥੋਂ ਮੇ ਜੀ। ਨਾਮ ਕਿਆ ਆਪਕਾ? ਮੇਰਾ ਵਿਨੋਦ ਭਟਨਾਗਰ ਨਾਮ। ਥੈਂਕ ਯੂ ਗੁਰਜੋਤ। ਬਜ਼ੁਰਗ ਗੁਜ਼ਰ ਰਹੇ ਸਨ, ਅਸੀਂ ਉਹਨਾਂ ਨਾਲ ਗੱਲ ਕੀਤੀ, ਗਲਵਸ ਪਾਏ ਹੋਏ ਸਨ, ਟੋਪੀ ਪਾਈ ਹੋਈ ਸੀ, ਪਰ ਉਹਨਾਂ ਨੇ ਇਹ ਕਹਿਣਾ ਸੀਗਾ ਵੀ ਪਹਿਲਾਂ ਨਾਲ ਥੋੜ੍ਹੀ ਜਿਹੀ ਉਹਨਾਂ ਨੂੰ ਪਿਛਲੇ ਸਾਲ ਦੀ ਜਿਹੜੇ ਮੁਕਾਬਲੇ ਠੰਡ ਥੋੜ੍ਹੀ ਘੱਟ ਮਤਲਬ ਮਹਿਸੂਸ ਹੋ ਰਹੀ ਹੈ, ਪਰ ਕਹਿਣ ਦਾ ਭਾਅ ਇਹ ਹੈ ਕਿ ਘਰਾਂ ਦੇ ਵਿੱਚ ਜਿਹੜੇ ਲਗਜ਼ਰੀ ਸਹੂਲਤਾਂ ਹੈਗੀਆਂ ਨੇ ਮੋਹਾਲੀ ਦੇ ਵਿੱਚ, ਪਰ ਜਿਹੜਾ ਆਮ ਵਰਗ ਆ ਉਹਨਾਂ ਨੂੰ ਬੜੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਵਾ, ਕਿਉਂਕਿ ਜਿਹੜੇ ਅਮੀਰ ਲੋਕ ਆ ਉਹ ਤਾਂ ਕੋਈ ਹੀਟਰ ਜਾਂ ਕੋਈ ਇਸ ਤਰ੍ਹਾਂ ਦੇ ਸਾਧਨ ਜਿਹੜੇ ਆ ਉਹ ਅਪਣਾ ਲੈਂਦੇ ਨੇ, ਪਰ ਜਿਹੜਾ ਗਰੀਬ ਵਰਗ ਆ ਉਹ ਕਿੱਥੇ ਜਾਵੇ, ਕਿਉਂਕਿ ਨਾ ਕੋਈ ਸਹੂਲਤਾਂ ਨੇ, ਨਾ ਕੋਈ ਕਈਆਂ ਕੋਲ ਰਜਾਈਆਂ ਨਹੀਂ ਆ, ਕੰਬਲ ਵੀ ਨਹੀਂ ਆ, ਕੁਝ ਜਿਹੜੀਆਂ ਐਨ ਜੀ ਓ ਏ ਮੋਹਾਲੀ ਦੇ ਵਿੱਚ ਉਹ ਕੰਬਲ ਰਜਾਈਆਂ ਜਿਹੜੀਆਂ ਗਰੀਬ ਲੋਕਾਂ ਉਹਨਾਂ ਨੂੰ ਵੰਡਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਆਪਣਾ ਜਿਹੜਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਪਰ ਤੁਸੀਂ ਦੇਖ ਸਕਦੇ ਹੋ ਪਿੱਛੇ ਇੱਕ ਇਮਾਰਤ ਦਿਖਾਈ ਦੇਗੀ ਹੋਮਲੈਂਡ ਦੀ, ਔਰ ਕੈਮਰਾਮੈਨ ਨੂੰ ਕਹੂੰਗਾ ਵੀ ਉਹ ਦਿਖਾਏ ਕਿ ਉਹ ਬਿਲਕੁਲ ਧੁੰਦ ਦੇ ਵਿੱਚ ਦਿਖਾਈ ਨਹੀਂ ਦੇ ਰਹੀ, ਔਰ ਦੁਪਹਿਰ ਦਾ ਟਾਈਮ ਔਰ 12 ਵੱਜਣ ਵਾਲੇ ਨੇ, ਔਰ 12 ਵਜੇ ਨੂੰ ਕਿਹਾ ਜਾਂਦਾ ਵੀ ਅੱਧਾ ਦਿਨ ਹੋ ਗਿਆ, ਹਾਫ ਡੇ ਹੋ ਗਿਆ, ਪਰ ਅੱਧਾ ਦਿਨ ਹੋਣ ਦੇ ਬਾਵਜੂਦ ਵੀ ਇਸ ਤਰ੍ਹਾਂ ਦਾ ਲੱਗ ਰਿਹਾ ਵਾ ਜਿਵੇਂ ਕਿਤੇ ਹਨੇਰਾ ਪੈ ਗਿਆ ਹੋਵੇ, ਜਿੱਥੇ ਵੀ ਸਾਫ਼ ਮਹਿਸੂਸ ਹੋ ਰਿਹਾ ਕਿ ਠੰਡ ਦਾ ਪ੍ਰਕੋਪ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ, ਲੋਕਾਂ ਦਾ ਘਰੋਂ ਦੀ ਨਿਕਲਣਾ ਬੇਹੱਦ ਮੁਸ਼ਕਿਲ ਆ, ਔਰ ਜਿਹੜੇ 2-ਵੀਲਰ ਵਾਲੇ ਵਾਹਨ ਆ, ਵਾਹਨ ਚਾਲਕ ਆ, ਉਹਨਾਂ ਲਈ ਬਹੁਤ ਮੁਸ਼ਕਿਲ ਆ, ਕਿਉਂਕਿ ਉਹ ਰੁਕ ਰੁਕ ਕੇ ਠੰਡ ਸੇਕ ਸੇਕ ਕੇ ਇੱਥੋਂ ਦੀ ਗੁਜ਼ਰਦੇ ਨੇ, ਔਰ ਜਿਹੜੇ ਕਾਰ ਚਾਲਕ ਹੈਗੇ ਆ ਉਹਨਾਂ ਨੇ ਤਾਂ ਜੋ ਡਿਊਟੀ ਤੇ ਜਾਣਾ ਵਾ ਚਲੇ ਹੀ ਜਾਂਦੇ ਨੇ, ਪਰ ਜਿਹੜੇ 2-ਵੀਲਰ ਵਾਲੇ ਆ ਉਹਨਾਂ ਲਈ ਬਹੁਤ ਜ਼ਿਆਦਾ ਮੁਸ਼ਕਿਲਾਂ ਨੇ ਆਉਣ ਵਾਲੇ ਟਾਈਮ 'ਚ। ਹੋਰ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਫਿਲਹਾਲ ਜਤਿੰਦਰ ਜੁੜਨ ਦੇ ਲਈ ਸਾਡੇ ਨਾਲ ਤੇ ਗੱਲਬਾਤ ਕਰਨ ਦੇ ਲਈ। ਸਾਫ਼ ਤੌਰ ਤੇ ਦੱਸ ਦਈਏ ਕਿ ਰਾਗੀਰਾਂ ਨੂੰ ਮੁਸ਼ਕਿਲਾਂ ਪੇਸ਼ ਆ ਰਹੀਆਂ ਨੇ, ਬਜ਼ੁਰਗਾਂ ਦੀ ਗੱਲ ਕਰੀਏ ਤਾਂ ਉਹ ਵੀ ਬਹੁਤ ਪਰੇਸ਼ਾਨ ਨੇ, ਹਾਲਾਂਕਿ ਕਈਆਂ ਦਾ ਕਹਿਣਾ ਕਿ ਕੱਲ੍ਹ ਨਾਲੋਂ ਠੰਡ ਅੱਜ ਘੱਟ ਹੈ, ਪਰ ਸਾਰੇ ਪਾਸੇ ਅਜੇ ਹਾਲਾਤ ਨਹੀਂ ਹਨ, ਧੁੱਧ ਜਿਹੜੀ ਹੈ ਉਹ ਕੱਲ੍ਹ ਨਾਲੋਂ ਜ਼ਿਆਦਾ ਕਿਤੇ ਦਰਜ ਕੀਤੀ ਗਈ ਹੈ, ਹਰ ਪਾਸੇ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਜ਼ਿਆਦਾ ਬੁਰੇ ਹਾਲਾਤ ਨੇ। ਜੇਕਰ ਗੱਲ ਕਰੀਏ ਠੰਡ ਨੂੰ ਲੈ ਕੇ ਤਾਂ ਘਰਾਂ ਦੇ ਵਿੱਚ ਲੋਕ ਕੈਦ ਹੋਏ ਪਏ ਨੇ, ਸ਼ੀਤ ਲਹਿਰ ਚੱਲ ਰਹੀ ਹੈ, ਠੰਡੀਆਂ ਹਵਾਵਾਂ ਚੱਲ ਰਹੀਆਂ ਨੇ, ਜੋ ਕਿ ਕਾਫੀ ਜ਼ਿਆਦਾ ਪਰੇਸ਼ਾਨ ਕਰਦੀਆਂ ਨੇ। ਠੰਡ ਨੇ ਲੋਕਾਂ ਨੂੰ ਪਰੇਸ਼ਾਨ ਕੀਤਾ ਹੋਇਆ, ਅੱਗ ਬਾਲ ਕੇ ਸੇਕਣ ਦੇ ਲਈ ਮਜਬੂਰ ਹੋਏ ਪਏ। ਤਸਵੀਰਾਂ ਤੁਹਾਨੂੰ ਲਗਾਤਾਰ ਵਿਖਾ ਰਹੇ ਹਾਂ ਕਿਸ ਤਰ੍ਹਾਂ ਦੇ ਹਾਲਾਤ ਨੇ, ਅਗਰ ਵਾਹਨਾਂ ਦੀ ਗੱਲ ਕੀਤੀ ਜਾਵੇ ਜਾਂ ਫਿਰ ਦੂਸਰੇ ਪਾਸੇ ਲੋਕ ਜਿਹੜੇ ਆ ਬੱਚਿਆਂ ਨੂੰ ਆਪਣੇ ਸੇਕ ਦੇ ਰਹੇ ਨੇ, ਯਾਨੀ ਕਿ ਅੱਗ ਬਾਲ ਕੇ ਬੈਠੇ ਨੇ ਤਾਂ ਕਿ ਠੰਡ ਤੋਂ ਬਚਿਆ ਜਾ ਸਕੇ।
ਸਰਕਾਰ ਨੇ ਲੋਕਾਂ ਨੂੰ ਮਜਬੂਰ ਕਰ ਦਿੱਤਾ ਆਪਣੇ ਘਰਾਂ ਦੇ ਵਿੱਚ ਕੈਦ ਹੋਣ ਦੇ ਲਈ।